ਸਾਂਝਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰੋਮਨਪ੍ਰੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਜੀ। ਯੂਥ ਬੋਲਦਾ ਦਾ ਇੱਕ ਨਵਾਂ ਐਪੀਸੋਡ ਲੈ ਕੇ ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਜਦੋਂ ਆਪਾਂ ਗੱਲ ਕਰਦੇ ਆ ਕਿ ਕਿੱਥੇ ਕੰਮ ਕੀਤਾ ਜਾਵੇ ਤੇ ਆਪਾਂ ਨੂੰ ਦੋ ਤਿੰਨ ਸੈਕਟਰ ਹੀ ਆ ਜਿਹੜੇ ਉਹ ਜ਼ਿਆਦਾਤਰ ਦਿਖਦੇ ਆ ਕਿ ਚਲੋ ਜੀ ਕੰਸਟਰਕਸ਼ਨ ਵਿੱਚ ਚਲ ਜਾਂਦੇ ਆ, ਚਲੋ ਜੀ ਮੈਡੀਕਲ ਦੇ ਵਿੱਚ ਚਲ ਜਾਂਦੇ ਆ, RN ਬਣ ਜਾਂਦੇ ਆ, ਡਾਕਟਰ ਬਣ ਜਾਂਦੇ ਆ, ਆਪਣਾ ਬਿਜ਼ਨਸ ਖੋਲ ਲੈਂਦੇ ਆ, ਕੁਕਿੰਗ ਵਾਲੀ ਸਾਈਡ ਤੇ ਚਲ ਜਾਂਦੇ ਆ। ਪਰ ਕਈ ਇੱਦਾਂ ਦੇ ਸੈਕਟਰਸ ਹੁੰਦੇ ਆ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੁੰਦਾ ਆ ਤੇ ਉਹਦੇ ਵਿੱਚ ਜਿਹੜੀ ਮਾਤਰਾ ਹੁੰਦੀ ਆ ਨਾ ਵਰਕਰਸ ਦੀ ਉਹ ਕਾਫੀ ਫਲਕਚੁਏਟ ਕਰਦੀ ਆ ਤੇ ਉਧਰਲੀ ਸਾਈਡ ਤੇ ਜੇਕਰ ਆਪਾਂ ਜਾਈਏ ਕਾਫੀ ਗਰੋਥ ਦੀ ਓਪਰਚੁਨਿਟੀ ਜਿਹੜੀ ਮਿਲ ਸਕਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ BC ਹਾਈਡਰੋ ਸਾਰੇ ਨਜਿੱਠਦੇ ਆ ਜੀ ਉਹਨਾਂ ਦੇ ਨਾਲ, ਪਰ ਉਹਨਾਂ ਦੇ ਬੈਕ ਐਂਡ ਤੇ ਕੀ ਚੱਲਦਾ ਆ, ਇਨਵਾਇਰਮੈਂਟ ਕਿੱਦਾਂ ਸੇਫ ਰੱਖਦੇ ਆ। ਤੇ ਅੱਜ ਅਸੀਂ ਉਹਨਾਂ ਦੇ ਇਨਵਾਇਰਮੈਂਟ ਸਪੈਸ਼ਲਿਸਟ ਨੂੰ ਸੱਦਾ ਦਿੱਤਾ ਵਾ ਜੀ। ਤੁਸੀਂ ਕਹੋਗੇ ਕੋਈ ਮੇਲ ਹੋਊਗਾ ਜੀ, ਮਿਡਲ ਏਜ ਔਰ ਸਮਥਿੰਗ, ਬਟ ਸਾਡੀ ਆਪਣੀ ਪੰਜਾਬ ਦੀ ਧੀ, ਪੰਜਾਬੀ ਕੁੜੀ ਉੱਥੇ ਕੰਮ ਕਰ ਰਹੀ ਆ ਜੀ। ਸਾਰੇ ਗੋਰਿਆਂ ਨੂੰ 250 ਤੇ ਉਸ ਤੋਂ ਵੀ ਵੱਧ EMPLOYEES ਨੂੰ ਆਪ ਟ੍ਰੇਨ ਕਰਦੀ ਆ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਉਹਨਾਂ ਦੀ ਇਹ ਜਰਨੀ ਕਿੰਜ ਰਹੀ ਤੇ ਉਹ ਕਰਦੇ ਕੀ ਨੇ। ਸਵਾਗਤ ਕਰਦੇ ਆ ਜੀ ਮਿਸ ਪਰਮਾਰ ਅਮਿਤਾ ਸਿੰਘ ਪਰਮਾਰ ਜੀ ਦਾ। ਸਤਿ ਸ਼੍ਰੀ ਅਕਾਲ ਅਮਿਤਾ ਜੀ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੇ ਲਈ ਸਮਾਂ ਕੱਢਿਆ ਤੇ ਅੱਜ ਇੱਥੇ ਆਏ ਹੋ। ਨੋ ਪ੍ਰੋਬਲਮ। ਅਮਿਤਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਡੇ ਵਰਗੀਆਂ ਔਰਤਾਂ ਕਾਫੀ ਜਣਿਆਂ ਦੇ ਲਈ ਐਜ਼ ਐਨ ਇਨਸਪੀਰੇਸ਼ਨ ਸਾਹਮਣੇ ਆ ਸਕਦੀਆਂ ਨੇ, ਸਪੈਸ਼ਲੀ ਜਿਹੜੀ ਆਪਣੀਆਂ ਯੰਗ ਕੁੜੀਆਂ ਵਾ ਉਹਨਾਂ ਨੂੰ ਉਹੀ ਦੋ ਤਿੰਨ ਚੀਜ਼ਾਂ ਦਿਖਦੀਆਂ। ਉਹਨਾਂ ਨੂੰ ਹੁੰਦਾ ਮੈਂ ਸਾਇੰਸਸ ਕੀਤੀ ਆ, ਚਲੋ ਜੀ RN ਬਣ ਜਾਂਦੇ ਆ, ਮੈਂ ਸਾਇੰਸਸ ਕੀਤੀ ਆ, ਵੱਧ ਤੋਂ ਵੱਧ ਡਾਕਟਰ ਵੱਲ ਚਲ ਜਾਂਦੇ ਆ, ਜਾਂ ਫਿਰ ਆਪਾਂ ਫਾਰਮੇਸੀ ਵੱਲ ਲੱਗ ਜਾਂਦੇ ਆ, ਜਾਂ ਫਿਰ ਆਪਾਂ ਕਿਸੇ ਕਲੀਨਿਕ ਵਿੱਚ ਲੱਗ ਜਾਂਦੇ ਆ। ਬਟ ਜਦੋਂ ਮੈਂ ਤੁਹਾਡੇ ਆਕਿਊਪੇਸ਼ਨ ਬਾਰੇ ਸੁਣਿਆ I was like wow, that is interesting। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਹੀ ਪੁੱਛੂੰਗੀ ਇਹ ਜਰਨੀ ਸ਼ੁਰੂ ਕਿੱਦਾਂ ਹੋਈ? It's quite funny actually. So ਮੈਂ ਪਹਿਲਾਂ ਸ਼ੁਰੂ ਕੀਤਾ, ਮੈਨੂੰ ਬਹੁਤ ਪਸੰਦ ਸੀ health and fitness ਜੀ। So ਮੈਂ ਪਹਿਲਾਂ ਸੋਚਿਆ ਮੈਂ food ਦੇ ਵਿੱਚ ਜਾਂਦੀ ਹਾਂ, I'll do some nutrition, I'll do something along those lines, but ਫਿਰ ਮੈਂ ਚਲ ਗਈ biological sciences ਜੀ। So a lot of research and development around food, ਉਹ ਤੋਂ ਮੈਂ diploma ਕੀਤਾ। ਫਿਰ ਉਹ ਤੋਂ ਬਾਅਦ 5 ਸਾਲ ਬਾਅਦ I was a little bit bored with my career, so ਫਿਰ ਮੈਂ ਸੋਚਣ ਲੱਗ ਪਈ okay maybe I should try something new, and I was already technical in my role ਜੀ। so ਫਿਰ ਮੈਂ ਸੋਚਿਆ okay maybe environment, I'm still working, I'm still doing something different, I'm contributing to change, so ਫਿਰ ਮੈਂ ਸੋਚਿਆ okay I'll do environmental engineering technology degree ਜੀ। ਫਿਰ ਉਹ ਤੋਂ ਬਾਅਦ I did my master's in environmental engineering management। ਸੋ ਵੈਸੇ ਤਾਂ ਪੁੱਛਣਾ ਨਹੀਂ ਚਾਹੀਦਾ ਹੈਗਾ, ਬਟ ਤੁਹਾਡੀ ਉਮਰ ਕਿੰਨੀ ਹੈ ਜੀ? ਅਜੇ young ਹਾਂ ਮੈਂ So early 30s, mid 30s? No, you got to go up a little bit ਅਜੇ you know ਮਤਲਬ ਲੱਗਦੇ ਬਿਲਕੁਲ ਨਹੀਂ ਹੈਗੇ ਹੈਲਥ ਐਂਡ ਫਿਟਨੈਸ ਦਾ ਸਾਰਾ ਰਾਜ਼ ਆ। ਬਟ ਗੱਲ ਇਹ ਆ ਕਿ ਇੰਨੀ ਤਾਂ ਵੀ ਆਪਣੀ ਜਿਹੜੀ ਯੰਗ ਏਜ ਦੇ ਵਿੱਚ ਤੁਸੀਂ ਇੰਨੀ ਬੜੀ ਆਪਣੀ ਐਜੂਕੇਸ਼ਨ ਆ ਜਿਹੜੀ ਕੰਪਲੀਟ ਕੀਤੀ, ਕਿਉਂਕਿ ਕਈ ਵਾਰ ਨਾ ਜਦੋਂ ਆਪਾਂ ਇੱਕ ਸੈੱਟ ਆਫ ਡਿਗਰੀਜ਼ ਜਾਂ ਡਿਪਲੋਮਾਸ ਖਤਮ ਕਰ ਲੈਂਦੇ ਆ ਉਦੋਂ ਆਪਾਂ ਝਿਜਕਦੇ ਹੁੰਦੇ ਆ ਕਿ ਆਪਾਂ ਹੁਣ ਇਹਨੂੰ ਚੇਂਜ ਕਰੀਏ, ਕਿ ਆਪਾਂ ਅੱਗੇ ਪੜ੍ਹੀਏ। ਲਾਈਕ ਉੱਥੇ ਕਈ ਲੋਕ ਡਰ ਜਾਂਦੇ ਆ। ਸੋ ਕਿਹੜਾ ਫੈਕਟਰ ਸੀਗਾ ਜਿਹਨੇ ਤੁਹਾਨੂੰ ਅੱਗੇ ਪੁਸ਼ ਕੀਤਾ ਕਿ ਨਹੀਂ ਮੈਨੂੰ ਕੁਝ ਹੋਰ ਅੱਗੇ ਕਰਨਾ ਚਾਹੀਦਾ? But I think ਇਹ ਗੱਲ ਆ, it's very important for people to understand ਇੱਕ career ਤੁਸੀਂ ਕਰਨਾ ਨਹੀਂ ਪੈਣਾ ਸਾਰੀ ਲਾਈਫ ਪਈਓ ਆ। So ਜੇ ਤੁਹਾਡਾ ਚਿੱਤ ਕਰਦਾ ਅਸੀਂ ਹੁਣ career change ਕਰੀਏ, it's a very good, the world is changing, technology is changing, there's so many advancements right now, so ਮੈਨੂੰ ਏਦਾਂ ਲੱਗਦਾ ਆ ਤੁਸੀਂ ਇੱਕ ਪਾਸੇ ਜੇ ਤੁਸੀਂ if you're bored, you're tired, you want to try something new, ਤੁਹਾਨੂੰ ਕਰਨਾ ਚਾਹੀਦਾ। So for me, after a few years of being in the food industry, ਮੇਰੇ ਦਿਮਾਗ 'ਚ ਸੀ like okay I need to do something else now। The more I got into environment, ਬਹੁਤ ਕੁਛ change ਹੋਈ ਜਾਂਦਾ ਆ, ਇਹ ਕਾਰਨ boring ਨਹੀਂ ਮੈਨੂੰ ਲੱਗਿਆ ਤਾਂ I really enjoy the changes, the vastness of it। ਕਿਉਂਕਿ ਮੈਨੂੰ ਇਹ ਹੁੰਦਾ ਵਾ ਕਿ ਕਈ ਲੋਕ ਬਹੁਤ ਜ਼ਿਆਦਾ ਝਿਜਕਦੇ ਆ ਜਦੋਂ ਚੇਂਜ ਦਾ ਨਾਮ ਆਉਂਦਾ ਨਾ, ਉਹ ਬਸ ਡਰ ਕੇ ਪਿੱਛੇ ਨੂੰ ਭੱਜਦੇ ਆ। But ਸਾਡੀ life ਹੀ change ਆ, right? Everything is changing so fast. Economy is changing, like population's changing. ਸਾਨੂੰ ਵੀ ਪਤਾ inflation, we're seeing so many different things happening in the world. So ਜਿਹੜਾ change ਆ ਅਸੀਂ as we get older we have to try to embrace it। So ਤੁਹਾਨੂੰ support ਸਭ ਤੋਂ ਵੱਧ ਕਿਸ ਦੀ ਰਹੀ? This is a very good thing। My mom, ਮੇਰੀ mom ਬਹੁਤ ਪੜ੍ਹਾਈ ਦੇ ਵਿੱਚ
see since beginning of time. So she has double masters. So ਉਹਦੇ ਲਈ ਬਹੁਤ important ਸੀ ਤੂੰ ਪੜ੍ਹਾਈ ਕਰ ਲਾ ਜੀ ਜਿੱਦ ਦੀ ਪੜ੍ਹਾਈ you want to do. So ਮੈਨੂੰ ਪਹਿਲਾਂ ਸੀ okay, I'm going to do sports, I'm going to do nutrition. But ਉਸ ਤੋਂ ਬਾਅਦ was like, okay, no, I need to do something that's a little bit more in depth, that I can help the world or I can help the environment. So ਇੱਧਰ ਨੂੰ ਫਿਰ ਮੈਂ ਚਲ ਗਈ ਸੀ. ਜਦੋਂ ਵੀ ਕਿਸੇ ਦੇ ਪਿੱਛੇ ਸਪੈਸ਼ਲਿਸਟ ਲੱਗ ਜਾਂਦਾ ਹੈ ਨਾ ਉਹਨਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਲੋਕਾਂ ਦੀਆਂ ਵੱਧ ਜਾਂਦੀਆਂ ਕਿ ਯੈਸ ਇਹ ਬੰਦੇ ਨੂੰ ਨਾ ਇਸ ਚੀਜ਼ ਬਾਰੇ ਸਭ ਕੁਝ ਹੀ ਪਤਾ ਹੋਊਗਾ ਸੋ ਜਿੱਦਾਂ ਤੁਹਾਡਾ ਰੋਲ ਵੀ ਹੈਗਾ ਤੁਹਾਡੇ ਕੰਮ ਤੇ ਸੋ ਕਿੱਦਾਂ ਦੀਆਂ ਐਕਸਪੈਕਟੇਸ਼ਨਸ ਹੁੰਦੀਆਂ ਵਾ ਤੁਹਾਡੇ ਨਾਲ ਦੀਆਂ ਤੁਹਾਡੇ ਕੋਲ Yeah, so ਮੈਂ ਸਾਈਟ ਦੇ ਵਿੱਚ ਆ there's 250 ਲੋਕ ਉੱਤੇ and we deal with all types of chemicals. So different ਚੀਜ਼ਾਂ ਹੁੰਦੀਆਂ. So SF6, which is a greenhouse gas, very potent greenhouse gas, oil hunda, different sort of chemicals, hydrogen fluoride. So, sorry, can you repeat the question? ਯੈਸ ਸੋ ਕਿੱਦਾਂ ਦੀਆਂ ਉਮੀਦਾਂ ਹੁੰਦੀਆਂ ਵਾ ਤੁਹਾਡੇ ਜਿਹੜੇ ਕਲੀਗਸ ਹੈਗੇ ਆ ਉਹਨਾਂ ਨੂੰ ਤੁਹਾਡੇ ਕੋਲੋਂ ਜਦੋਂ ਤੁਹਾਡੇ ਪਿੱਛੇ ਸਪੈਸ਼ਲਿਸਟ ਲੱਗਿਆ ਹੁੰਦਾ ਜੀ ਇਹਨਾਂ ਨੂੰ ਤਾਂ ਸਭ ਕੁਝ ਹੀ ਪਤਾ ਵਾ ਹਾਂਜੀ okay, so expectation ਹੁੰਦਾ ਆ ਤਾਂ ਤੁਹਾਨੂੰ ਸਾਰਾ ਕੁਝ ਪਤਾ. So any sort of consulting, anything to do with any environmental issues on campus, ਮੇਰੇ ਕੋਲ ਆਉਂਦੇ ਆ. This includes any spill response training. So on site ਹੁੰਦੇ primarily men. ਉਹਨੂੰ train ਕਰਨਾ ਆ ਕਿੱਦਾਂ handle ਕਰਨਾ ਜੇ oil spill ਹੋਵੇ. So oil spills ਵੀ ਹੁੰਦੇ ਆ. We deal with other chemicals too. SF6 ਵੀ ਹੁੰਦੇ ਆ. And we deal with like hydrogen fluoride, very various and vast chemicals on campus. So training and education awareness, ਨਾਲੇ ਜੇ ਕੋਈ issues ਹੁੰਦੇ ਆ, arise ਹੁੰਦੇ ਆ, ਮੇਰੇ ਕੋਲ ਆਉਗੇ. ਸੋ ਇਹ ਤੁਹਾਡਾ ਉੱਥੇ ਵਰਕ ਰਿਸਪੌਂਸਿਬਿਲਿਟੀਜ਼ ਹੋ ਗਈਆਂ ਜਾਂ ਇਹ ਤੋਂ ਇਲਾਵਾ ਹੋਰ ਤੁਸੀਂ ਕੀ ਕਰਦੇ ਹੋ Yeah, so any activity, product, or service that impacts the environment within the company, mere kol aoge. So anything new, anything old, any new projects, on different labs, yeah. Sare in the different work honda and different new techniques, technologies baar aande ya. So there's always questions surrounding the environment. Ek gal hundi hai, dusri hundi accreditation and compliance. Sade ko set of standards hundi hai that we have to follow. But ਅਸੀਂ create ਕਰਦੇ environmental management system company le. Based on the system, everybody has to follow the requirements. ਸਾਡਾ job ਆ to make sure that they're following the requirements. ਸੋ ਪਿਛਲੇ ਕੁਝ ਕੁ ਸਾਲਾਂ ਤੋਂ ਜਿੱਦਾਂ ਹੁਣ ਲੋਕੀ ਕਹਿ ਰਹੇ ਆ ਕਿ ਇਨਵਾਇਰਨਮੈਂਟ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਗਿਆ ਹੁਣ ਤਾਂ ਇਹ ਗੱਲਾਂ ਹੋ ਰਹੀਆਂ ਵਾ ਜੀ ਸਰੀ ਦੇ ਵਿੱਚ ਇਸ ਸਾਲ ਤਾਂ ਸਨੋ ਪੈਣੀ ਹੋਈ ਨਹੀਂ ਇੰਨੀ ਜ਼ਿਆਦਾ ਗਰਮੀ ਹੋ ਗਈ ਆ ਸੋ ਤੁਸੀਂ ਇੰਨੇ ਸਾਲਾਂ ਦੇ ਵਿੱਚ ਕਿੱਦਾਂ ਦੇ ਚੇਂਜਸ ਦੇਖੇ ਆ ਇਨਵਾਇਰਨਮੈਂਟ ਦੇ ਵਿੱਚ Well, right now, there's a lot of clean energy technology coming through. So ਅਸੀਂ deal ਕਰਦੇ right now, the biggest thing right now is hydrogen. Hydrogen stations ਬਣਾਉਂਦੇ ਆ world ਦੇ ਵਿੱਚ. Actually, India ਨੂੰ ਵੀ ਭੇਜਿਆ ਅਸੀਂ ਇੱਕ. There's only 550 stations worldwide right now. So ਅਸੀਂ ਬਣਾਉਂਦੇ ਆ on site, on campus here, and we ship them out, and we check and do all the testing for them as well. So people want to go away from greenhouse gases as much as possible. Gasoline, to thonu pata, price is both higher too. So people don't want to be around that. I think jada to jada hun assi dikh rahe ha mausam badalda ya. Extreme weathers. Hun jada attention to this topic hona ya, right? Environment. So in many ways both support milda ya. Hun clients to bhi milda ta nale staff to bhi milda sare passe. Importance jada. ਜੀ ਕਿਉਂਕਿ ਮੈਂ ਤੁਹਾਨੂੰ ਦੱਸਦੀ ਆ ਆਈ ਵਾਸ ਪਾਰਟ ਆਫ ਸਰੀ ਸਿਟੀ ਯੂਥ ਕਾਉਂਸਲ ਤੇ ਸਾਨੂੰ ਉਹਨਾਂ ਨੇ ਸੈੱਟ ਆਫ ਟੌਪਿਕਸ ਦਿੱਤੇ ਕਿ ਲਾਈਕ ਕ੍ਰਾਈਮ ਆ ਇਨਵਾਇਰਨਮੈਂਟ ਆ ਇਮੀਗ੍ਰੇਸ਼ਨ ਆ ਤੇ ਇਹਦੇ ਵਿੱਚੋਂ ਦੀ 12 ਟੌਪਿਕ ਸੀਗੇ ਉਹਦੇ ਵਿੱਚ ਦੀ ਟੌਪ 3 ਚੂਜ਼ ਕਰਨੇ ਸੀ ਤੇ ਉਹ ਟੌਪ 3 ਦੇ ਵਿੱਚ ਜਿਹੜੇ ਨਿਆਣੇ ਆ ਜਿਹੜਾ ਯੂਥ ਆ ਉਹਨਾਂ ਨੂੰ ਲੱਗਦਾ ਵਾ ਕਿ ਇਨਵਾਇਰਨਮੈਂਟ ਇਜ਼ ਵਨ ਆਫ ਦਾ ਬਿਗੇਸਟ concern that they have right now. So ਆਪਾਂ on a individual level ਤੁਹਾਨੂੰ ਕੀ ਲੱਗਦਾ ਕਿ ਕੀ ਕਰ ਸਕਦੇ ਆ ਲੋਕੀ environment ਨੂੰ better ਕਰਨ ਦੇ ਲਈ ਕੀ contribution ਹੋ ਸਕਦੀ ਹੈ very good question. There's a ਬਹੁਤ ਚੀਜ਼ਾਂ ਕਰ ਸਕਦੇ ਆ ਹੁਣ ਅਸੀਂ ਜੇ ਸੋਚਦੇ ਆ ਕੰਮ ਬਾਰੇ I look at KPIs ਉਹ ਹੁੰਦੇ key performance indicators company ਲੈ ਉਹ ਹੁੰਦੇ simple ਚੀਜ਼ਾਂ ਅਸੀਂ paper consume ਕਰਦੇ ਕਿੰਨਾ consume ਕਰਦੇ recycling are this paper recycled is it not ਫਿਰ ਦੇਖਦੇ ਆ ਚੀਜ਼ਾਂ ਅਸੀਂ ਪਾਣੀ ਕਿੰਨਾ use ਕਰਦੇ ਆ can we recycle this water ਕਿੰਨੀ ਵਾਰੀ shower ਲੈਂਦਾ somebody how much time is you going to take a shower right gas natural gas should we use electric boilers so ਬਹੁਤ ਛੋਟੇ ਛੋਟੇ ਚੀਜ਼ਾਂ ਅਸੀਂ ਕਰ ਸਕਦੇ ਆਪਣੇ ਘਰ 'ਚ ਕਰ ਸਕਦੇ ਆ ਨਾ
ਅਸੀਂ ਗਵਰਨਮੈਂਟ ਤੱਕ ਕਰਦੇ ਹਾਂ ਦੈਨ ਅਸੀਂ ਟ੍ਰੈਂਡ ਦੇਖਦੇ ਹਾਂ ਸਾਲ ਬਾਅਦ ਓਕੇ ਦਿਸ ਇਜ਼ ਵਾਟਸ ਹੈਪਨਿੰਗ ਹੁਣ ਅਸੀਂ ਕਿੱਦਾਂ ਘਟਾ ਸਕਦੇ ਹਾਂ ਤੇ ਤੁਹਾਨੂੰ ਕੀ ਲੱਗਦਾ ਵਾ ਕਿ ਜਿਹੜਾ ਯੂਥ ਆ ਸਪੈਸੀਫਿਕਲੀ ਉਹਨਾਂ ਨੂੰ ਇਨਵਾਇਰਨਮੈਂਟਲ ਜਿਹੜਾ ਟੌਪਿਕ ਆ ਉਹ ਇਹਨਾਂ ਕੰਸਰਨਿੰਗ ਕਾਹਤੋਂ ਲੱਗ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ well ਜਿੱਦਾਂ ਤੁਸੀਂ ਕਿਹਾ ਆ it's because of the changes in the environment itself climate change ਹੋਈ ਜਾਂਦਾ people are uncomfortable ਅਸੀਂ ਦੇਖੀ ਜਾਂਦੇ world 'ਚ ਕੀ ਹੋਈ ਜਾਂਦਾ ਆ I think when people ਨੂੰ ਪਤਾ ਲੱਗਦਾ there's so much pollution in the air we're throwing greenhouse gases up into the air SF6 is one of them gasoline we're talking about so I think ਜ਼ਿਆਦਾ ਤੋਂ ਜ਼ਿਆਦਾ ਆ ਹੁਣ it's the center of attention everywhere because we're seeing so many crises all over the globe ਜੀ ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਤੁਸੀਂ ਕਿ ਹੁਣ ਆਏ ਦਿਨ ਕਿਤੇ ਨਾ ਕਿਤੇ ਖਬਰ ਆ ਜਾਂਦੀ ਹੈ ਕਿ ਇੰਨੀਆਂ ਵਾਈਲਡ ਫਾਇਰਸ ਹੋ ਗਈਆਂ ਇਹ ਜਗ੍ਹਾ ਤੇ ਇੰਨਾ ਫਲੱਡ ਆ ਗਿਆ ਲਾਈਕ ਹੁਣ ਆਪਾਂ ਜੇਕਰ ਐਬਸਫੋਰਡ ਦੀ ਗੱਲ ਕਰੀਏ ਆਪਣੇ ਲਈ ਕਿੰਨਾ ਜ਼ਿਆਦਾ ਲਾਈਕ ਔਖੀ ਘੜੀ ਸੀਗੀ ਸਪੈਸੀਫਿਕਲੀ ਆਪਣੇ ਪਾਰਟ ਦੇ ਲਈ ਜਿੱਥੇ ਆਪਾਂ ਸਾਰੇ ਕੈਨੇਡਾ ਤੋਂ ਵੱਖ ਹੋ ਚੁੱਕੇ ਸੀਗੇ ਰੋਡ ਨੈਟਵਰਕ ਰਹਿ ਹੀ ਨਹੀਂ ਗਿਆ ਸੀਗਾ ਸੋ ਇਹ ਸਾਰਾ ਕੁਝ ਇਸ ਲਈ ਹੁੰਦਾ ਵਾ ਕਿਉਂਕਿ ਆਪਾਂ ਜਦੋਂ ਇਨਵਾਇਰਨਮੈਂਟ ਦੇ ਨਾਲ ਛੇੜਛਾੜ ਕਰਦੇ ਆ ਉਹ ਆਪਣੇ ਨਾਲ ਕਿਤੇ ਨਾ ਕਿਤੇ ਫੇ ਆਪਾਂ ਨੂੰ ਵਾਪਸ ਤਾਂ ਇਨਵਾਇਰਨਮੈਂਟ ਦਿੰਦਾ ਹੀ ਆ ਐਂਡ ਆਈ ਥਿੰਕ ਹੁਣ ਜਿਹੜੀ ਜਨਰੇਸ਼ਨ ਹੈ ਜ਼ਿਆਦਾ ਅਵੇਅਰ ਹੈ ਇਹ ਗੱਲਾਂ ਤੇ ਰਾਈਟ ਪਹਿਲਾਂ ਤਾਂ ਕੁਛ ਕੋਈ ਦਾ ਸੋਚਦਾ ਨਾ now we're becoming more population here more cars on the road more ਚੀਜ਼ਾਂ to think about right so ਇਹ ਕਾਰਨ ਤੇ ਨਾਲੇ ਪੈਸੇ ਦੀ ਵੀ ਗੱਲ ਹੋ ਜਾਂਦੀ ਆ when we're talking about our water consumption ਘਰ 'ਚ ਕਿੰਨਾ ਪਾਣੀ ਯੂਜ਼ ਕਰਦੇ ਕਿੰਨਾ ਹੀਟ ਲੱਗਦਾ ਆ ਇਲੈਕਟ੍ਰਿਸਿਟੀ ਕਿੰਨਾ ਯੂਜ਼ ਕਰਦੇ ਇਹ ਸਾਰੇ ਫੈਕਟਰ ਇਨ ਕਰਦੇ ਆ ਸੋ ਮਤਲਬ ਇੰਡੀਵਿਜੂਅਲ ਲੈਵਲ ਤੇ ਜੇਕਰ ਆਪਾਂ ਥੋੜਾ ਧਿਆਨ ਰੱਖੀਏ ਤਾਂ ਫਿਰ ਆਪਾਂ ਇਨਵਾਇਰਨਮੈਂਟ ਨੂੰ ਸੇਵ ਕਰ ਸਕਦੇ ਆ not necessarily save but ਜਿੰਨਾ ਜ਼ਿਆਦਾ ਅਸੀਂ preserve ਕਰ ਸਕਦੇ ਜੋ ਕੁਛ ਸਾਡੇ ਕੋਲ ਹੈਗਾ ਆ yes prevention is better than cure yes and I mean prevention on a worldwide scale is very important at this point and that's why ਤੁਸੀਂ ਦੇਖਦੇ ਆ ਹੁਣ people ਸੋਚਦੇ ਆ okay ਗੱਡੀ ਲਾ ਕੇ you know we should get a electric vehicle now it's dual benefit right it's benefit to the environment the benefit ya apne pocket de vich vi right so long term so that you have to think about things like this as well ਸੋ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਲੈਕਟ੍ਰਿਕ ਗੱਡੀਆਂ ਜਿਹੜੀਆਂ ਉਹ ਰੋਡਸ ਤੇ ਦੇਖੀਆਂ ਜਾਣਗੀਆਂ ਹਾਂਜੀ electric we're looking at hydrogen fueling stations because there's no effect on the greenhouse gases whereas we're just ਕਹਿੰਦੇ gasoline use ਕਰੀ ਜਾਂਦੇ we know that's not the way the world's going now ਸੋ ਜਿੱਦਾਂ ਤੁਸੀਂ ਕਿਹਾ ਹਾਈਡਰੋਜਨ ਸਟੇਸ਼ਨਸ ਹਾਂਜੀ ਤੁਸੀਂ ਇਹਦੇ ਬਾਰੇ ਸਾਨੂੰ ਦੱਸੋ ਕਿ ਸਪੈਸੀਫਿਕਲੀ ਕੀ ਹੁੰਦੇ ਆ ਜੀ ਹਾਈਡਰੋਜਨ ਸਟੇਸ਼ਨਸ so hydrogen stations are just stations that it's just like gasoline but it's hydrogen's used to fill up tanks so across the globe ਹੁਣ ਮੈਂ ਤੁਹਾਨੂੰ ਦੱਸਦੀ ਸੀ 550 ਜੀ worldwide that's it have been created so people are moving towards hydrogen rather than gasoline ਜੀ ਸੋ ਆਉਣ ਵਾਲੇ ਟਾਈਮ ਦੇ ਵਿੱਚ ਉਹ ਤੋਂ ਵੀ ਵੱਧ ਕੇ ਗਿਣਤੀ ਬਾਹਰ ਆਉਗੀ future ਆ ਹੁਣ ਮੈਨੂੰ ਲੱਗਦਾ and it's the best thing for our climate it's the best thing for our environment right now ਇਹ ਤਾਂ ਗੱਲ ਹੈ ਜੀ ਤੇ ਹੁਣ ਮੈਂ ਵਾਪਸ ਆਨੀ ਆ ਜੀ ਤੁਹਾਡੇ ਆਫਿਸ ਵੱਲ ਨੂੰ ਹਾਂਜੀ ਸੋ ਜਦੋਂ ਤੁਸੀਂ ਆਪਣੇ ਆਫਿਸ ਦਾ EMPLOYEES ਦਾ ਫਰੇਮਵਰਕ ਦੇਖਦੇ ਹੋ ਤੁਹਾਨੂੰ ਕਿਹੋ ਜਿਹਾ ਦਿਖਦਾ ਵਾ ਕਿ ਕਿਹੜੀ ਇੱਕ ਏਜ ਗਰੁੱਪ ਜਾਂ ਫਿਰ ਕਿਹੜਾ ਇੱਕ ਜੈਂਡਰ ਲਾਈਕ ਕੀ ਡੋਮੀਨੇਟ ਕਰ ਰਿਹਾ ਉੱਥੇ so ਅਸੀਂ ਹੁਣ ਆਪਣਾ ਸਾਈਟ ਦੇਖਦੇ ਆ it's very technical mostly ਅਸੀਂ engineers scientists the technological people ਦੇਖਦੇ ਆ right employees ਦੇਖਦੇ ਆ so primarily 70% men dominated and 30% women ਸਾਡੇ field ਦੇ ਵਿੱਚ ਸੋ ਕਿਤੇ ਨਾ ਕਿਤੇ ਉੱਥੇ ਤੁਹਾਨੂੰ ਭੇਦਭਾਵ ਲੱਗਦਾ ਆ ਔਰ ਇਟਸ ਲਾਈਕ ਆਲ ਸਮੂਥ ਕਿੱਦਾਂ ਮਤਲਬ ਸੋ ਮਤਲਬ ਜਿੱਦਾਂ ਆਪਾਂ ਕਹਿ ਦਈਏ ਕਿ ਉਹ ਪਲੇਸ ਇੱਕ ਹਿਸਾਬ ਨਾਲ ਮੇਲ ਡੋਮੀਨੇਟਿੰਗ ਹੋ ਜਾਂਦੀ ਆ ਸੋ ਕਦੀ ਏਦਾਂ ਤੁਹਾਨੂੰ ਮੇਲਸ ਵੱਲੋਂ ਦੀ ਫੀਲ ਹੋਇਆ ਵਾ ਕਿ ਨਹੀਂ ਇਹ ਸਾਨੂੰ ਕਿਤੇ ਨਾ ਕਿਤੇ ਘੱਟ ਸਮਝਦੇ ਪਏ ਆ not necessarily I think ਜੇ ਤੁਹਾਡੇ ਕੋਲ knowledge ਹੈਗੀ ਆ ਤਾਂ ਤੁਸੀਂ you bring your knowledge to the table and experience ਇੱਦਾਂ ਕੁਛ ਨਹੀਂ ਹੁੰਦਾ ਪਰ ਮੈਨੂੰ ਇੱਦਾਂ ਲੱਗਦਾ ਹੁਣ growth ਜ਼ਿਆਦਾ ਹੋ ਗਈ engineers scientists technologists ਹੁਣ ਜ਼ਿਆਦਾ ladies ਆਉਣ ਲੱਗ ਪਈਆਂ and they're not scared they're not afraid to go into this industry but it's good to have exposure to this type of work as well because we can still grow that side ਤੇ ਜੇਕਰ ਆਪਾਂ ਸਪੈਸ਼ਲੀ ਆਪਣੀ ਪੰਜਾਬੀਆਂ ਦੀ ਗੱਲ ਕਰੀਏ ਆਪਣੀ ਪੰਜਾਬੀ ਔਰਤਾਂ ਦੀ ਗੱਲ ਕਰੀਏ ਤੁਹਾਡੀ ਸਾਈਡ ਤੇ ਤੁਸੀਂ ਕਿੰਨੀਆਂ ਕੁ ਦੇਖਦੇ ਹੋ very very little very little so ਜੇ ਮੈਂ ਕਹਾਂ you know computer engineers ਤਾਂ ਹੈਗੇ ਸਾਡੇ software developers ਤਾਂ maybe one or two max
base then hen. That's it. ਸੋ ਜਿਹੜਾ 30% ਆ ਹਾਂਜੀ। ਉਹਦੇ ਵਿੱਚੋਂ ਸਿਰਫ 1 ਜਾਂ 2% ਆਪਣੇ ਪੰਜਾਬੀ Yeah. ਔਰਤਾਂ ਨੇ ਉੱਥੇ। Yes. ਤੁਹਾਨੂੰ ਇਹਦਾ ਕਾਰਨ ਕੀ ਲੱਗਦਾ ਵਾ ਕਿ ਆਪਣੀ ਪੰਜਾਬੀ ਔਰਤਾਂ ਜਿਹੜੀਆਂ yeah. ਇੱਧਰ ਨੂੰ ਕਾਹਤੋਂ ਨਹੀਂ ਆ ਰਹੀਆਂ? I think if you have ਜੇ ਤੁਹਾਡੇ ਕੋਲ ਥੋੜਾ ਵੀ ਇੰਟਰਸਟ ਹੁੰਦਾ ਆ ਸਾਇੰਸ ਦੇ ਵਿੱਚ, ਟੈਕਨੋਲੋਜੀ ਵਿੱਚ, engineering ਦੇ ਵਿੱਚ, ਥੋੜਾ ਵੀ creative, you want to use your mind, maybe even environmental side of it, ਫਿਰ ਤੁਹਾਨੂੰ explore ਕਰਨਾ ਚਾਹੀਦਾ. The reason why people aren't going this way is because maybe they're brought up to believe that ਅਸੀਂ, you know, mom, dad ida dikhde a, okay, maybe teacher or, you know, nurses, we're looking at these types of fields more often. These jire sada ya main ta kidda kama, like it's very underground. It's not that much exposure to it, and it's very technical, the work. So exposure jada chaida. Also, there's not a lot of ladies in the field to begin with. So asi sanu chaida dikhan le like this episode here where you're discussing all of this so people can see that there are jobs out there for females that are very technical, and you know, you could be teaching courses and being involved in other ways and still doing something good for the environment. ਬਿਲਕੁਲ ਸਹੀ ਗੱਲ ਆ ਜੀ। ਤੇ ਜਿਹੜੀਆਂ ਲੇਡੀਜ਼ ਆ, ਤੁਹਾਨੂੰ ਇੱਦਾਂ ਲੱਗਦਾ ਕਿ ਕਿਤੇ ਨਾ ਕਿਤੇ ਉਹ ਇਹ ਗੱਲ ਤੋਂ ਹੋ ਜਾਂਦੀ ਆ ਵਾ ਕਿ ਇਟਸ ਲਾਈਕ ਮੇਲ ਡੋਮੀਨੈਂਟ, ਸਾਰੇ ਬੰਦੇ ਹੀ ਹੋਣੇ ਆ, ਅਸੀਂ ਉੱਥੇ ਜਾ ਕੇ ਕੀ ਕਰਨਾ? ਤੇ ਕਈ ਵਾਰ ਫੈਮਿਲੀ ਵੱਲੋਂ ਕੁਛ ਇੱਦਾਂ ਦਾ ਪ੍ਰੈਸ਼ਰ ਹੋ ਜਾਂਦਾ ਕਿ ਤੂੰ ਬੰਦੇ ਵਾਲਾ ਕੰਮ ਕੀ ਕਰਨਾ ਹੈਗਾ ਆ, ਤੂੰ ਜਾ ਕੇ ਨਰਸ ਹੀ ਬਣ ਜਾਂ ਫਿਰ ਤੂੰ ਇੱਦਾਂ ਦਾ ਕੰਮ ਕਰ। I think maybe it's like that too, right? Like my situation different. See, ਮੇਰੇ ਕੋਲ ਦੋ brothers, yeah, so I'm pretty much like a boy, right? They raised me like a boy, my parents. So the exposure ਮੈਨੂੰ ਜੋ ਕੁਝ ਤੁਹਾਡਾ ਦਿਲ ਕਰਦਾ ਕਰ ਲਓ. So I think that should be more of the mentality now. ਜੇ ਤੁਹਾਡਾ ਨਿਆਣਾ the technical field ਜਾਣਾ ਮੰਗਦਾ, there's so much beauty and creativeness to it as well, and ਤੁਹਾਨੂੰ ਚਾਹੀਦਾ ਜਾਣ ਲੈ then, you know what I mean, to have that exposure and be able to do that. ਨਾਲੇ ਜੇ ਤੁਹਾਡੇ ਕੋਲ passion ਆ ਇਹ ਚੀਜ਼ਾਂ ਲਈ। ਸੋ ਮੈਂ ਇਹ ਗੱਲ ਨਾ ਮੈਂ ਬਹੁਤ ਦੇਰ ਤੋਂ ਕਿਸੇ ਕੋਲੋਂ ਪੁੱਛਣਾ ਚਾਹ ਰਹੀ ਸੀਗੀ। ਜਦੋਂ ਆਪਾਂ ਇੰਡੀਆ ਦੇ ਵਿੱਚ ਹੁੰਦੇ ਹਾਂ ਜਾਂ ਫਿਰ ਜਦੋਂ ਆਪਾਂ ਪੰਜਾਬੀ ਫੈਮਿਲੀ ਦੇ ਵਿੱਚ ਹੁੰਦੇ ਹਾਂ, ਉਦੋਂ ਉੱਥੇ ਕਿਤੇ ਨਾ ਕਿਤੇ ਵੂਮਨ ਨੂੰ ਮੰਨਿਆ ਜਾਂਦਾ ਵਾ ਕਿ ਨਹੀਂ, ਇਹ ਤਾਂ ਘਰ ਦਾ ਕੰਮ ਸਾਂਭੂਗੀ, ਸ਼ੀ ਇਜ਼ ਐਨ ਹਾਊਸ ਵਾਈਫ। ਬਟ ਜਦੋਂ ਆਪਾਂ ਕੈਨੇਡਾ ਵਰਗੇ ਮੁਲਕ 'ਚ ਆਉਂਦੇ ਹਾਂ ਤਾਂ ਫਿਰ ਇੱਕ ਜਿਹੜੀ ਲੇਡੀ ਹੁੰਦੀ ਆ, ਰਾਈਟ, ਉਹ 'ਤੇ ਕਾਫੀ ਜ਼ਿਆਦਾ ਪ੍ਰੈਸ਼ਰ ਆ ਜਾਂਦਾ ਵਾ। ਉਹਨੇ ਕੰਮ ਵੀ ਕਰਨਾ ਆ, ਰਾਈਟ, ਉਹਨੇ ਬਾਅਦ 'ਚੋਂ ਆਪਣੀ ਫੈਮਿਲੀ ਵੀ ਸਾਂਭਣੀ ਆ, ਆਪਣੇ ਬੱਚੇ ਵੀ ਸਾਂਭਣੇ ਆ। ਸੋ ਉਹ ਸਿਨੈਰੀਓ ਕਿੱਦਾਂ ਦਾ ਤੁਹਾਨੂੰ ਲੱਗਦਾ, ਕਿੰਨਾ ਕੁ ਪ੍ਰੈਸ਼ਰ ਫੀਲ ਹੁੰਦਾ ਵਾ ਉਸ ਟਾਈਮ 'ਤੇ? ਕਿਉਂਕਿ ਇੱਕ ਤਾਂ ਹੈਗਾ ਜੀ ਲਾਈਕ ਜੇਕਰ ਮੈਂ ਆਪਣੀ ਗੱਲ ਕਰਾਂ, ਆਈ ਐਮ ਸਿੰਗਲ, ਲਾਈਕ ਘਰ ਦੀ ਇੰਨੀ ਟੈਨਸ਼ਨ ਨਹੀਂ ਹੁੰਦੀ, ਆਈ ਕੈਨ ਗੋ ਐਨੀਵੇਅਰ, ਲਾਈਕ ਡੂ ਸਟੱਫ। ਬਟ ਜਦੋਂ ਇਹ ਵੀ ਪਤਾ ਵਾ ਪਿੱਛੇ ਫੈਮਿਲੀ ਵੀ ਦੇਖਣੀ ਆ, ਨਿਆਣੇ ਵੀ ਦੇਖਣੇ ਆ, ਸਾਰਾ ਕੁਛ ਦੇਖਣਾ, ਫਿਰ ਕਿੰਨਾ ਕੁ ਪ੍ਰੈਸ਼ਰ ਹੋ ਜਾਂਦਾ ਕੰਮ ਦੇ ਨਾਲ ਲੈ ਕੇ? I think pressure less ਹੁੰਦਾ, ਮੈਨੂੰ ਤਾਂ ਏਦਾਂ ਲੱਗਦਾ। So I'm in high risk situations, ਹਨਾ ਜੀ। So ਅਸੀਂ ਡੀਲ ਕਰਦੇ ਹਾਂ, ਜੇ environmental incident ਹੁੰਦਾ, they can be very catastrophic. We could be calling in government bodies to do big, large cleanups, oil spills. ਮੈਨੂੰ ਏਦਾਂ ਲੱਗਦਾ ਆ, like I'm more calm because of how I'm centered with my family. So ਮੈਨੂੰ ਏਦਾਂ, I look at it differently. I think that ਜੋ ਕੁਛ ਹੈ ਸਾਡੇ ਕੋਲ, ਜਿਹੜਾ pressures we've been under, ਅਸੀਂ ਕੁਛ ਵੀ handle ਕਰ ਸਕਦੇ ਕਰਕੇ। ਬਿਲਕੁਲ ਸਹੀ ਗੱਲ ਆ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਮੈਂ ਤੁਹਾਨੂੰ ਆਖਿਰ ਤੇ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਪਏ ਹੋ, ਬਹੁਤ ਅੱਗੇ ਜਾਓ ਤੁਸੀਂ ਇਸ ਤੋਂ ਵੀ। ਤੇ ਜੇਕਰ ਅੱਜ ਇੱਕ ਵੀ ਕੋਈ ਵੀ ਲੇਡੀ ਜਾਂ ਕੋਈ ਵੀ ਕੁੜੀ ਜਾਂ ਕੋਈ ਵੀ ਆਪਣਾ ਜਿਹੜਾ ਯੂਥ ਆ ਤੁਹਾਡੇ ਤੋਂ ਪ੍ਰਭਾਵਿਤ ਹੋ ਕੇ ਅੱਗੇ ਜਾਂਦਾ ਆ, ਮੈਨੂੰ ਤਾਂ ਤਹਿ ਦਿਲੋਂ ਬਹੁਤ ਜ਼ਿਆਦਾ ਵਧੀਆ ਲੱਗੂਗਾ ਜੀ। Well, thank you so much. Yeah, and you know, you can give my email out to anyone that needs it, and I'm more than happy and willing to talk about this. So ਕੀ email ਆ ਜੀ ਤੁਹਾਡੀ, ਕਿੱਥੇ ਸੰਪਰਕ ਕਰ ਸਕਦੇ ਆ ਤੁਹਾਨੂੰ? ਹਾਂਜੀ, ਤੁਸੀਂ ਮੈਨੂੰ on my personal email, Amita Parmar, AMEETAPARMAR ਤੇ ਉਸ ਸੰਬੰਧ ਦੇ ਵਿੱਚ ਕੋਈ ਵੀ ਜੇਕਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਜੌਬ ਦੇ ਸੰਬੰਧ ਦੇ ਵਿੱਚ, ਉਹ ਕੀ ਫੀਲਡ ਆ ਤੇ ਤੁਸੀਂ ਕਿੱਦਾਂ ਅੱਗੇ ਵੱਧ ਸਕਦੇ ਹੋ, ਤੁਸੀਂ ਮਿਸਿਸ ਪਰਮਾਰ ਨੂੰ ਸੰਪਰਕ ਕਰ ਸਕਦੇ ਹੋ ਜੀ। ਤੇ ਮਿਸਿਸ ਪਰਮਾਰ, ਜਾਂਦੇ ਜਾਂਦੇ ਤੁਸੀਂ ਸਾਰਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ? ਮੈਂ ਤਾਂ ਕਹਿਣਾ ਚਾਹੁੰਦੀ ਹਾਂ, life is very short. You should take this opportunity to do what you feel like. And if you feel like changing careers and trying something new, and you're able to do that and you have the resources, that you should go for it. ਧੰਨਵਾਦ ਜੀ ਤੁਹਾਡਾ, ਬਹੁਤ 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 ਸੋਹਣਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। Thank you so much.
ਸੋ ਇਹ ਸੀਗੇ ਜੀ ਅਮ੍ਰਿਤਾ ਸਿੰਘ ਪਰਮਾਰ ਹੁਣੀ, ਜਿਹੜੀ ਇਨਵਾਇਰਮੈਂਟਲ ਸਪੈਸ਼ਲਿਸਟ ਨੇ, ਬਹੁਤ ਹੀ ਸੋਹਣੇ ਰੋਲ ਮਾਡਲ ਨੇ ਜੀ। ਤੇ ਤੁਸੀਂ ਵੀ ਜੇਕਰ ਇਸ ਫੀਲਡ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਤੁਸੀਂ ਵੱਧ ਸਕਦੇ ਹੋ। ਜੇਕਰ ਤੁਸੀਂ ਸਾਇੰਸਿਸ ਕੀਤੀ ਆ, ਇਹਦਾ ਇਹ ਮਤਲਬ ਨਹੀਂ ਤੁਸੀਂ ਸਿਰਫ RN ਬਣਨਾ ਜਾਂ ਵੱਧ ਤੋਂ ਵੱਧ ਡਾਕਟਰ ਬਣਨਾ। ਹੋਰ ਵੀ ਬਹੁਤ ਸਾਰੀਆਂ ਫੀਲਡਸ ਹੈਗੀਆਂ ਵਾ ਜਿਹਦੇ ਵਿੱਚ ਤੁਸੀਂ ਜਾ ਸਕਦੇ ਹੋ। ਬਸ ਗੱਲ ਕਿੱਥੇ ਆਉਂਦੀ ਆ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ ਤੇ ਆਪਣਾ ਆਲਾ ਦੁਆਲਾ ਐਕਸਪਲੋਰ ਕਰੋ। ਜਿੱਦਾਂ ਅਮਿਤਾ ਜੀ ਨੇ ਕਿਹਾ, ਕਦੀ ਵੀ ਡਰਨਾ ਨਹੀਂ ਚਾਹੀਦਾ, ਕਦੀ ਵੀ ਰੁਕਣਾ ਨਹੀਂ ਚਾਹੀਦਾ। ਕਦੀ ਵੀ ਪੜ੍ਹਨ ਦਾ ਦਿਲ ਕਰੇ ਪੜ੍ਹ ਲਓ ਜੀ, ਕੋਈ ਚੱਕਰ ਹੀ ਨਹੀਂ। ਤੇ ਇਸੇ ਦੇ ਨਾਲ ਅੱਜ ਦਾ ਐਪੀਸੋਡ ਇੱਥੇ ਹੀ ਖਤਮ ਕਰਦੇ ਹਾਂ। ਮਿਲਾਂਗੇ ਅਗਲੇ ਹਫਤੇ ਇੱਕ ਨਵਾਂ ਐਪੀਸੋਡ ਲੈ ਕੇ। ਉਨੀ ਦੇਰ ਦੇ ਲਈ ਰੋਮਨਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ।